ਵਾਲੇਕੁਮ। ਸੋਚਾਂ ਦੇ ਸਫ਼ਰ ਨਾਲ ਡਾਕਟਰ ਸਫਦਰ ਹੁਸੈਨ ਤਾਹਿਰ ਤੁਹਾਡੀ ਖਿਦਮਤ 'ਚ ਹਾਜ਼ਰ ਹੈ। ਅੱਜ ਦੀ ਇੱਕ ਨਵੀਂ ਸੋਚ ਹੈ ਕਿ ਇਹ ਜਮਹੂਰੀਅਤ ਕੀ ਹੁੰਦੀ ਹੈ। ਯਾਨੀ ਕੋਈ ਇਲੈਕਸ਼ਨ ਹੁੰਦਾ ਹੈ, ਉਸ ਤੋਂ ਬਾਅਦ ਇੱਕ ਰੌਲਾ ਜਿਹਾ ਪੈ ਜਾਂਦਾ ਹੈ ਕਿ ਜੀ 47 ਵਾਲਾ ਜਿੱਤ ਗਿਆ ਹੈ ਜਾਂ 45 ਵਾਲਾ ਜਿੱਤ ਗਿਆ ਹੈ, ਔਰ ਫਿਰ 5 ਸਾਲ ਰੌਲਾ ਪਿਆ ਰਹਿੰਦਾ ਹੈ। ਔਰ ਫਿਰ 5 ਸਾਲਾਂ ਤੋਂ ਬਾਅਦ ਫਿਰ ਇਲੈਕਸ਼ਨ ਹੁੰਦਾ ਹੈ ਤੇ ਫਿਰ ਰੌਲਾ ਪੈ ਜਾਂਦਾ ਹੈ। ਇਹ ਜਮਹੂਰੀਅਤ ਇਹਨੂੰ ਹੀ ਕਹਿੰਦੇ ਨੇ, ਯਾਨੀ ਕਿ ਇਹ ਵੋਟ ਪਾਉਣ ਨੂੰ ਹੀ ਜਮਹੂਰੀਅਤ ਕਹਿੰਦੇ ਨੇ, ਜਾਂ ਜਮਹੂਰੀਅਤ ਕਿਸੇ ਹੋਰ ਚੀਜ਼ ਦਾ ਨਾਂ ਹੈ। ਮੈਂ ਦੁਨੀਆ ਤੇ ਬਹੁਤ ਲੋਕਾਂ ਨੂੰ ਦੇਖਿਆ, ਬਹੁਤ ਡਿਵੈਲਪ ਕੰਟਰੀ ਨੂੰ ਵੀ ਦੇਖਿਆ, ਪਰ ਮੇਰੇ ਸਾਹਮਣੇ ਇੱਕ ਬਹੁਤ ਹੀ ਖੂਬਸੂਰਤ ਮਿਸਾਲ ਹੈ। ਇੱਕ ਐਸੀ ਸ਼ਖਸੀਅਤ ਹੈ, ਇੱਕ ਐਸੀ ਹਸਤੀ ਹੈ ਜਿਹਨੇ ਸਮਝਾਇਆ ਕਿ ਜਮਹੂਰੀਅਤ ਅਸਲ ਵਿੱਚ ਕੀ ਹੈ। ਮੇਰੀ ਮੁਰਾਦ ਸਾਡੇ ਪਿਆਰੇ ਨਬੀ ਹਜ਼ਰਤ ਮੁਹੰਮਦ ਸੱਲੱਲਾਹੁ अलैहि वसल्लम ने, ਜਿਨ੍ਹਾਂ ਨੇ ਅਸਲ ਦੱਸਿਆ ਕਿ ਇਹ ਜਮਹੂਰੀਅਤ ਅਸਲ 'ਚ ਇਹ ਚੀਜ਼ ਹੈ। ਜਮਹੂਰੀਅਤ ਕਿਸੇ ਦਾ ਹੱਕ ਛੀਨਣਾ ਨਹੀਂ ਆ। ਜਮਹੂਰੀਅਤ 'ਚ ਲੋਕਾਂ ਨੂੰ ਹੱਕ ਬਾਂਟਣੇ ਦਾ ਨਾਂ ਹੈ। ਆਪ ਸੱਲੱਲਾਹੁ अलैहि वसल्लम ਆਖਰੀ ਅਯਾਮ ਨੇ ਤੇ ਆਪ ਬਿਮਾਰ ਨੇ ਤੇ ਆਪ ਸੱਲੱਲਾਹੁ अलैहि वसल्लम ਹੁਜਰੇ 'ਚ ਨੇ। ਆਪ ਨੇ ਆਪਣੇ ਸਹਾਬਾ ਨੂੰ ਕਿਹਾ ਕਿ ਸਾਰੇ ਸਹਾਬਾ ਨੂੰ ਇਕੱਠਾ ਕਰ ਲਓ। ਸਾਰੇ ਸਹਾਬੀ ਇਕੱਠੇ ਹੋ ਗਏ ਤੇ ਹਜ਼ਰਤ ਅਲੀ ਤੇ ਹਜ਼ਰਤ ਫਜ਼ਲ ਬਿਨ ਅਬਾਸ ਦਾ ਸਹਾਰਾ ਲੈ ਕੇ ਮੇਰੇ ਔਰ ਤੁਹਾਡੇ ਪਿਆਰੇ ਨਬੀ ਸੱਲੱਲਾਹੁ अलैहि वसल्लम ਆਹਿਸਤਾ ਆਹਿਸਤਾ ਚੱਲਦੇ ਹੋਏ ਮਸਜਿਦ 'ਚ ਪਹੁੰਚੇ। ਮਸਜਿਦ ਨਬਵੀ ਦੇ ਵਿੱਚ ਪਹੁੰਚ ਕੇ ਤੇ ਆਪ ਮਿੰਬਰ ਤੇ ਤਸ਼ਰੀਫ ਫਰਮਾ ਹੋਏ। ਤੇ ਜਦੋਂ ਆਪ ਮਿੰਬਰ ਤੇ ਤਸ਼ਰੀਫ ਫਰਮਾ ਹੋਏ ਤੇ ਆਪ ਨੇ ਅੱਲਾ ਦੀ ਹਮਦ ਬਿਆਨ ਕੀਤੀ, ਅੱਲਾ ਦੀ ਤਾਰੀਫ ਕੀਤੀ। ਤੇ ਸਾਡੇ ਵਾਸਤੇ ਵੀ ਇੱਕ ਮਸ਼ਅਲੇ ਰਾਹ ਹੈ, ਸਾਡੇ ਵਾਸਤੇ ਵੀ ਇੱਕ ਮਿਸਾਲ ਹੈ ਕਿ ਜਦੋਂ ਵੀ ਅਸੀਂ ਬਿਮਾਰ ਹੋਈਏ, ਜਦੋਂ ਵੀ ਸਾਨੂੰ ਕੋਈ ਤਕਲੀਫ ਹੋਵੇ, ਜਦੋਂ ਵੀ ਅਸੀਂ ਪਰੇਸ਼ਾਨ ਹੋਈਏ, ਤੇ ਪਹਿਲੇ ਅਸੀਂ ਅੱਲਾ ਦੀ ਹਮਦ ਬਿਆਨ ਕਰੀਏ। ਤੇ ਅੱਲਾ ਦੇ ਰਸੂਲ ਨੇ ਹਮਦ ਬਿਆਨ ਕਰਨ ਤੋਂ ਬਾਅਦ ਇੱਕ ਐਲਾਨ ਕੀਤਾ ਅਤੇ ਮੈਨੂੰ ਸਮਝ ਆ ਗਈ ਕਿ ਜਮਹੂਰੀਅਤ ਅਸਲ 'ਚ ਕੀ ਹੈ। ਅੱਲਾ ਦੇ ਰਸੂਲ ਨੇ ਆਪਣੇ ਆਪ ਨੂੰ, ਇਹ ਉਹ ਰਸੂਲ ਹੈ, ਇਹ ਉਹ ਨਬੀ ਹੈ ਜਿਸ ਦੀ ਤਾਰੀਫ ਅੱਲਾ ਨੇ ਖੁਦ ਕੀਤੀ ਹੈ, ਜਿਸ ਦੇ ਬਾਰੇ 'ਚ ਅੱਲਾ ਨੇ ਖੁਦ ਫਰਮਾਇਆ ਕੁਰਾਨ ਪਾਕ ਕਿ ਇਹਨਾਂ ਦੇ ਕਦਮ ਤੋਂ ਅੱਗੇ ਕਦਮ ਨਾ ਵਧਾਓ, ਇਹਨਾਂ ਨੂੰ ਹੁਜਰਿਆਂ ਤੋਂ ਬਾਹਰ ਤੋਂ ਆਵਾਜ਼ ਨਾ ਦਿਓ, ਇਹਨਾਂ ਦੀ ਆਵਾਜ਼ ਤੋਂ ਆਪਣੀ ਆਵਾਜ਼ ਨੂੰ ਉੱਚਾ ਨਾ ਕਰੋ ਬਲਕਿ ਪਸਤ ਕਰੋ, ਇਹਨਾਂ ਦਾ ਅਦਬ ਕਰੋ, ਕਿਉਂਕਿ ਇਹ ਹੀ ਉਹ ਹਸਤੀ ਨੇ ਜਿਹੜੀ ਪੂਰੀ ਕਾਇਨਾਤ ਤੋਂ ਜ਼ਿਆਦਾ ਇੱਜ਼ਤ ਰੱਖਦੀਆਂ ਨੇ। ਅਤੇ ਇਹ ਹਸਤੀ ਸਾਡੇ ਵਾਸਤੇ ਇੱਕ ਮਿਸਾਲ ਹੈ। ਅਸੀਂ ਇਸ ਮਿਸਾਲ ਨੂੰ ਸਾਹਮਣੇ ਰੱਖਦਿਆਂ ਹੋਇਆਂ ਜਮਹੂਰੀਅਤ ਦਾ ਮਤਲਬ ਬੜਾ ਸੋਹਣਾ ਸੁਥਰਾ ਸਮਝ ਜਾਵਾਂਗੇ। ਅੱਲਾ ਦੇ ਰਸੂਲ ਨੇ ਐਲਾਨ ਕੀਤਾ, ਸਹਾਬੀ ਪਰੇਸ਼ਾਨ ਹੋ ਗਏ ਕਿ ਕੀ ਗੱਲ, ਐਸੀ ਖਾਸ ਗੱਲ ਹੈ ਕਿ ਜਿਹੜੀ ਅੱਲਾ ਦੇ ਰਸੂਲ ਨੇ ਕਰਨੀ ਹੈ। ਤੇ ਫਿਰ ਅੱਲਾ ਦੇ ਰਸੂਲ ਨੇ ਇਹ ਕਿਹਾ ਕਿ ਲੋਗੋ, ਅਗਰ ਮੈਂ ਕਿਸੇ ਨੂੰ ਪਰੇਸ਼ਾਨ ਕੀਤਾ ਹੈ ਤੇ ਆਏ ਮੈਨੂੰ ਪਰੇਸ਼ਾਨ ਕਰ ਲੈ, ਅਗਰ ਮੈਂ ਕਿਸੇ ਨੂੰ ਤਕਲੀਫ ਦਿੱਤੀ ਹੈ ਤੇ ਆਏ ਮੈਨੂੰ ਤਕਲੀਫ ਦੇ ਲੈ, ਅਗਰ ਮੈਂ ਕਿਸੇ ਦਾ ਹੱਕ ਖਾਧਾ ਹੈ ਤੇ ਆਪਣਾ ਹੱਕ ਪੂਰਾ ਕਰ ਲੈ, ਅਗਰ ਮੈਂ ਕਿਸੇ ਨੂੰ ਕੋਈ ਕੋੜਾ ਮਾਰਿਆ ਹੈ, ਕਿਸੇ ਨੂੰ ਕੋਈ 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 ਤਕਲੀਫ ਦਿੱਤੀ ਹੈ ਜਾਂ ਛੜੀ ਮਾਰੀ ਹੈ ਤੇ ਆਓ ਮੈਨੂੰ ਮਾਰ ਲਵੋ। ਤੇ ਇੱਕ ਸਹਾਬੀ ਨੇ ਕਿਹਾ ਰਜ਼ੀ ਅੱਲਾਹ ਤਾਲਾ ਅਨਹੂ ਨੇ ਕਿ ਹਜ਼ੂਰ, ਇੱਕ ਗਜ਼ਵੇ ਦੇ ਵਿੱਚ ਤੁਸੀਂ ਮੈਨੂੰ ਇੱਕ ਛੜੀ ਮਾਰੀ ਸੀ ਤੇ ਮੈਂ ਚਾਹੁੰਦਾ ਕਿ ਮੈਂ ਤੁਹਾਡੇ ਕੋਲੋਂ ਬਦਲਾ ਲੈ ਲਵਾਂ। ਅੱਲਾ ਦੇ ਰਸੂਲ ਨੇ ਕਿਹਾ ਆ ਤੂੰ ਮੈਨੂੰ ਛੜੀ ਮਾਰ ਲਾ। ਤੇ ਫਿਰ ਕੀ ਹੋਇਆ ਕਿ ਉਸ ਸਹਾਬੀ ਨੇ ਕਿਹਾ ਨਹੀਂ ਨਹੀਂ, ਉਸ ਵੇਲੇ ਤਾਂ ਮੇਰੀ ਕਮਰ ਨੰਗੀ ਸੀ। ਤੇ ਅੱਲਾ ਦੇ ਰਸੂਲ ਨੇ ਆਪਣੀ ਕਮੀਜ਼ ਉਠਾ ਦਿੱਤੀ, ਆਪਣੀ ਕਮਰ ਨੂੰ ਨੰਗਾ ਕਰਕੇ ਕਹਿ ਦਿੱਤਾ ਕਿ ਆਓ ਮੇਰੇ ਤੇ ਤੁਸੀਂ ਬਦਲਾ ਲੈ ਲਓ। ਇਹ ਜਮਹੂਰੀਅਤ ਹੈ। ਮੈਂ ਅੱਜ ਤੱਕ ਕਿਸੇ ਡਿਵੈਲਪ ਕੰਟਰੀ 'ਚ ਮੈਂ ਅੱਜ ਤੱਕ ਕਿਤੇ ਨਹੀਂ ਪੜ੍ਹਿਆ ਕਿ ਕਿਸੇ ਬੰਦੇ ਨੇ ਇਹ ਐਲਾਨ ਕੀਤਾ ਹੋਵੇ ਕਿ ਤੁਸੀਂ ਮੈਂ ਅੱਲਾ ਦੇ ਹਜ਼ੂਰ ਹਾਜ਼ਰ ਹੋ ਗਿਆ
ਤੇ ਤੁਸੀਂ ਮੈਨੂੰ ਮੇਰੇ ਤੇ ਮੇਰੇ ਕੋਲੋਂ ਬਦਲਾ ਲੈ ਲਓ, ਕਿਉਂਕਿ ਅੱਲਾ ਦੀ ਅਦਾਲਤ ਦੇ ਵਿੱਚ ਅਸੀਂ ਸਭ ਇੱਕ ਜੈਸੇ ਹਾਂ। ਕਿਸੇ ਗੋਰੇ ਨੂੰ ਕਾਲੇ ਤੇ, ਕਿਸੇ ਕਾਲੇ ਨੂੰ ਗੋਰੇ ਤੇ, ਕਿਸੇ ਅਰਬੀ ਨੂੰ ਅਜਮੀ ਤੇ, ਕਿਸੇ ਅਜਮੀ ਨੂੰ ਅਰਬੀ ਤੇ ਕੋਈ ਫੌਕੀਅਤ ਹਾਸਿਲ ਨਹੀਂ। ਅੱਲਾ ਨੇ ਸਭ ਨੂੰ ਬਰਾਬਰ ਕਰ ਦਿੱਤਾ ਹੈ। ਤੇ ਇਹ ਜਮਹੂਰੀਅਤ ਦਾ ਉਹ ਮਫਹੂਮ ਹੈ ਜਿਹੜਾ ਮੁਹੰਮਦ ਰਸੂਲੁल्लाह ਸੱਲੱਲਾਹੁ ਅਲੈहि ਵਸੱਲਮ ਸਮਝਾ ਕੇ ਗਏ ਨੇ। ਅਸੀਂ ਅੱਜ ਇਹ ਕਿਉਂ ਨਹੀਂ ਕਰਦੇ? ਅੱਜ ਦੇ ਬਾਦਸ਼ਾਹ ਇਹ ਕਿਉਂ ਨਹੀਂ ਕਰਦਾ? ਅੱਜ ਦਾ ਚੌਧਰੀ ਇਹ ਕਿਉਂ ਨਹੀਂ ਕਰਦਾ? ਅੱਜ ਦਾ ਨੰਬਰਦਾਰ ਇਹ ਕਿਉਂ ਨਹੀਂ ਕਰਦਾ? ਅੱਜ ਦਾ ਵਡੇਰਾ ਇਹ ਕਿਉਂ ਨਹੀਂ ਕਰਦਾ ਕਿ ਅੱਲਾ ਦੇ ਇਸ ਰਸੂਲ ਦੀ ਮਿਸਾਲ ਕਾਇਮ ਕਰ ਦਿੱਤੀ ਜਾਵੇ, ਤਾਂ ਕਿ ਉਹਨਾਂ ਨੂੰ ਫਾਲੋ ਕਰਕੇ ਤੇ ਜਿਨ੍ਹਾਂ ਲੋਕਾਂ ਦਾ ਤੁਸੀਂ ਕੋਈ ਹੱਕ ਖਾਧਾ ਹੈ ਉਹਨਾਂ ਨੂੰ ਮਾਜ਼ਰਤ ਕਰਕੇ ਉਹਨਾਂ ਦਾ ਹੱਕ ਦਿੱਤਾ ਜਾਵੇ, ਤੇ ਜਿਨ੍ਹਾਂ ਨੂੰ ਤੁਸੀਂ ਕੋਈ ਤਕਲੀਫ ਦਿੱਤੀ ਹੈ ਤੇ ਉਹਨਾਂ ਕੋਲੋਂ ਇਸ ਤਕਲੀਫ ਦੇ ਬਾਰੇ ਚ ਮਾਫੀ ਮੰਗ ਲਈ ਜਾਵੇ। ਔਰ ਅੱਲਾ ਦੇ ਹਜ਼ੂਰ ਇਸ ਮਰਨ ਤੋਂ ਪਹਿਲਾਂ, ਇਸ ਦੁਨੀਆ ਤੋਂ ਜਾਣ ਤੋਂ ਪਹਿਲਾਂ ਅਸੀਂ ਇਹ ਅਗਰ ਝੁਕ ਜਾਈਏ ਤਾਂ ਅਸਲ ਜਮਹੂਰੀਅਤ ਇਹ ਜਮਹੂਰੀਅਤ ਵੋਟਾਂ ਪਾਉਣ ਦਾ ਤੇ ਲੜਾਈ ਕਰਨ ਦਾ ਅਤੇ ਹਕੂਮਤ ਬਣਾਉਣ ਦਾ ਨਾਮ ਨਹੀਂ ਹੈ। ਜਮਹੂਰੀਅਤ ਅਸਲ 'ਚ ਹੱਕ ਨੂੰ ਬਾਂਟਣ ਦਾ ਨਾਮ ਹੈ। ਜਮਹੂਰੀਅਤ ਅਸਲ ਦੇ ਵਿੱਚ ਆਪਣੇ ਆਪ ਨੂੰ ਅੱਲਾ ਦੇ ਹਜ਼ੂਰ ਪੇਸ਼ ਕਰ ਦੇਣ ਦਾ ਨਾਮ ਹੈ। ਇਹ ਐਵੇਂ ਲਬਾਦਾ ਓੜਿਆ ਹੋਇਆ ਅਸੀਂ ਕਿ ਜੀ ਅਸੀਂ ਜਮਹੂਰੀ ਕੌਮ ਆ ਅਤੇ ਜਮਹੂਰੀਅਤ ਤੇ ਸਾਡਾ ਅਮਲ ਹੈ। ਅਗਰ ਅਸੀਂ ਵਾਕਈ ਜਮਹੂਰੀਆਂ ਤੇ ਫਿਰ ਸਾਨੂੰ ਸਾਰਿਆਂ ਲੋਕਾਂ ਨੂੰ ਇੱਕ ਜੈਸਾ ਟਰੀਟ ਕਰਨਾ ਚਾਹੀਦਾ ਹੈ, ਇੱਕ ਜੈਸਾ ਸਲੂਕ ਕਰਨਾ ਚਾਹੀਦਾ ਹੈ। ਮੁਹੰਮਦ ਰਸੂਲੁल्लाह ਨੇ ਆਖਰੀ ਖੁਤਬੇ 'ਚ ਇਹ ਵਾਅਦੇ ਕਰ ਦਿੱਤਾ ਕਿ ਸਾਰੇ ਲੋਕ ਬਰਾਬਰ ਨੇ। ਔਰ ਜਿਹੜਾ ਜਮਹੂਰੀਅਤ ਦਾ ਮਤਲਬ ਅੱਲਾ ਦੇ ਰਸੂਲ ਨੇ ਸਮਝਾਇਆ ਉਹ ਅੱਜ ਤੱਕ ਸਮਝ ਨਹੀਂ ਆਇਆ। ਅੱਲਾ ਕਰੇ ਕਿ ਸਾਨੂੰ ਵੀ ਇਹ ਤਾਕਤ ਹੋਵੇ ਕਿ ਅਸੀਂ ਉਸੇ ਜਮਹੂਰੀਅਤ ਦਾ ਪ੍ਰਚਾਰ ਕਰੀਏ।